सीमा हां जी आ सुन किरा चलने के ऑफिस हां चल लिया मां ते बैग ही जीते टाइम नहीं होया जे ओ मेरी पहला गल ते सुन ला शम्मी ना रानी को पैसे मंगन दी वरत नहीं हैगा अच्छा ते उन्ने ते पैसे रानी ने देते आ ते जे तू भी कुछ लेना ते तू भी मेरे को पैसे ले ला नहीं नहीं मैं कुछ ज्यादा नहीं लेना सूट ते मैं पहला ही पोना मां ओ जेड़ा सूट पिछली बारी बनाया ही तीको बारी मैं पाया जी बाद च मैं पाया ही नहीं ओही मैं सूट पा लेना वा ते बस बिंदियां ते नेल पेंट ते चूड़ियां लेनियां बस थोड़े जे पैसे चाहिए कोई नहीं मैं मम्मी को ले लांगी देख ला जे सूट लेना नवा ते ले ला सवाला ए कड़ा बार बार होंदा वा साल बाद ते तैयार होंदा वा ते कल लिया इन्नी छेती थोड़ी सिपना वा जे ते लियाऊंगी रेडीमेड ही लियाऊंगी पर मैं लियाना नहीं आ मैं ओही सूट पाउना वा खर्च नहीं करना हैगा ज्यादा बस जिन्ना के करना ना मैं सिर्फ सोचा एक चूड़ियां लेनियां नेल पेंट ते बिंदियां होर मेरे को सारा समान हैगा वा देख ला शम्मी ने जाने बाजार ते नाल चल जी ते जे नहीं जाना जे मेरे ना जाना ते दस दे फिर मैं ऑफिस तो छेती आ जाऊंगा नहीं नहीं मैं चल जाऊंगी शम्मी ना थोड़ा जे समान ना बिंदियां ते नेल पेंट ते चूड़ियां ओ मैं ले आवांगी ते तुसी एम करियो जे ऑफिस तो वेले होगे ते पहली गेड़ा मार आयो पहली ते गेड़ा मार आऊंगा जिस दिन तेनू भी सूट साड़ नवा सवाना ते सवाना मैं तेनू बार बार पुछन दे आई सूट मैं नहीं बनाउणा तेनू की हो गया वा वरते थोड़ी आ ਨਵਾਂ ਸੂਟ ਪਾ ਕੇ ਰੱਖਿਆ ਜਾਂਦਾ ਵਾ ਮੈਂ ਤੈਨੂੰ ਤਾਂ ਕਹਿਣਾ ਪਿਆ ਮੇਰੀ ਸੁਣ ਗੱਲ ਸ਼ੰਮੀ ਨੇ ਪਾਉਣਾ ਨਾ ਨਵਾਂ ਸੂਟ ਮੈਂ ਕਿਹਾ ਚੱਲ ਤੂੰ ਵੀ ਨਵਾਂ ਸੂਟ ਪਾ ਲੇਂਗੀ ਨਵੇਂ ਸੂਟ ਪਾਉਣ ਨਾਲ ਕੀ ਹੁੰਦਾ ਇੱਕ ਪਿਆਰ ਤੇ ਵਿਸ਼ਵਾਸ ਹੋਣਾ ਚਾਹੀਦਾ ਪਿਆਰ ਵੀ ਸਾਡੇ 'ਚ ਹੈਗਾ ਤੇ ਵਿਸ਼ਵਾਸ ਵੀ ਦੋਨਾਂ 'ਚ ਇੱਕ ਹੈਗਾ ਵਾ ਸਾਡੇ 'ਚ ਤੇ ਸੂਟ ਪਾਉਣ ਨਾਲ ਕੀ ਆ ਮੈਂ ਉਹ ਹੀ ਪੁਰਾਣਾ ਸੂਟ ਹੀ ਪਾਉਣਾ ਵਾ ਬਸ ਚੱਲ ਵੇਖ ਲੈ ਫਿਰ ਤੇਰੀ ਮਰਜ਼ੀ ਇੱਕ ਤੂੰ ਹੀ ਆ ਜਿਹੜਾ ਮੇਰਾ ਧਿਆਨ ਰੱਖਦੀ ਆ ਹੋਰ ਤੇ ਪੁਰਾਣਾ ਤੇ ਪਾਉਣਾ ਵਾ ਨਵਾਂ ਲਿਆ ਤੂੰ ਵੀ ਹਾਏ ਹਾਏ ਮੰਮੀ ਉਹਨੂੰ ਕੀ ਹੋ ਗਿਆ ਵਾ ਸੂਟ ਨੂੰ ਪਤ ਰੈਡੀਮੈਂਟ ਲਿਆ ਮਤਲਬ ਨਹੀਂ ਹੋਣੀ ਸੀ ਨਾ ਤੂੰ ਰੈਡੀਮੈਂਟ ਲਿਆ ਨਹੀਂ ਮੰਮੀ ਉਹ ਜਿਹੜਾ ਸੂਟ ਦੀ ਸਵਾਗ ਦਿੱਤਾ ਇੰਨੇ ਭਾਰੇ ਪੈਂਦੇ ਥੋੜੀ ਆ ਉਹ ਮੈਂ ਵਰਤ ਤੇ ਪਾ ਲੈਣਾ ਵਾ ਥੋੜਾ ਇੱਕੋ ਵਾਰੀ ਤੇ ਮੈਂ ਪਾਇਆ ਵਾ ਮੰਮੀ ਤੇ ਤੈਨੂੰ ਤਾਂ ਕਹਿੰਦੇ ਪਏ ਆ ਸਾਲ ਚ ਇੱਕ ਵਾਰੀ ਤੇ ਤਿਆਰ ਹੁੰਦਾ ਵਾ ਤਾਂ ਕਰਕੇ ਕਹਿੰਦੇ ਆ ਵੀ ਚੱਲ ਦੋਵੇਂ ਨੋਵਾਂ ਮੇਰੀਆਂ ਸੋਹਣੀਆਂ ਲੱਗਣ ਫਿਰ ਉਹਨੇ ਵੀ ਪੁੱਤ ਨਵਾਂ ਪਾਉਣਾ ਤੇ ਤੂੰ ਵੀ ਪਾ ਲਈ ਚੱਲ ਹਲਕਾ ਲਿਆ ਤੂੰ ਰੈਡੀਮੈਂਟ ਹੀ ਲਿਆ ਤਾਂ ਹਲਕਾ ਲਿਆ ਫਿਰ ਨਹੀਂ ਮੰਮੀ ਮੈਂ ਸੂਟ ਉਹ ਹੀ ਪਾਣਾ ਵਾ ਕੋਈ ਜਦ ਪੜ ਲਈ ਮੈਂ ਉਹ ਹੀ ਪਾਣਾ ਵਾ ਪੋ ਲੁਕੀ ਥੋੜਾ ਜਿਹਾ ਸਮਾਨ ਲਿਆਉਣਾ ਮੈਂ ਜਾ ਕੇ ਉਹਦੇ ਨਾਲ ਲੈਵਾਂਗੀ ਚਲੋ ਠੀਕ ਆ ਮੰਮੀ ਫਿਰ ਮੈਂ ਜਾਵਾਂ ਆਫਿਸ ਇਹ ਤੇ ਕਹਿੰਦੀ ਮੈਂ ਆਪੇ ਚਲ ਜੂੰਗੀ ਛੰਮੀ ਦੇ ਨਾਲ ਹੀ ਨਾ ਮੇਰੀ ਸੁਣ ਗੱਲ ਇਹ ਰਾਣੇ ਨੇ ਕਿੰਨੇ ਪੈਸੇ ਦਿੱਤੇ ਉਹਨੂੰ ਪਤਾ ਨਹੀਂ ਮੰਮੀ ਰਾਣੇ ਨੇ ਪੈਸੇ ਫੜਾਏ ਤੇ ਹੈਗੇ ਸੀ ਪਰ ਮੈਂ ਨਹੀਂ ਵੇਖਿਆ ਕਿੰਨੇ ਪੈਸੇ ਫੜਾਏ ਆ ਤੇ ਬਾਕੀ ਹੋਰ ਗੱਲ ਜੇ ਛੰਮੀ ਪੈਸੇ ਮੰਗੇਗੀ ਨਾ ਹੋਰ ਤੇ ਦੇ ਦਿਓ ਨਾ ਨਾ ਕਰਿਓ ਮੈਂ ਕਿੰਨੇ ਰਾਣੇ ਨੇ ਦੇ ਹੀ ਦਿੱਤੇ ਤੇ ਫਿਰ ਮੇਰੀ ਕੀ ਲੋੜ ਪਈ ਦੇਣ ਦੀ ਰਾਣੇ ਨੇ ਦਿੱਤੇ ਹੀ ਹੋਣਗੇ ਨਾ ਕਿੰਨੇ ਨੂੰ ਚਾਹੀਦੇ ਆ अपना समान ले मैं भी जाके ना वेख ला काम कर ते जे शायद जाना पेगा ना बाजार ते मेनू तो शम्मी नु जाना पैना मैं थोड़ा बहुत समान ले आवांगी मैं भी नाल ही ओदे नहीं तू शम्मी नु पूछ ना बाजार चलिए ते दोवे पैना चल जाओ बाजार अच्छा शम्मी नु मैं पूछ लेनी आ वैसे मेनू लगदा नहीं भी ओ समान लेगी क्योंकि सारे ते पिक्कियां दा समान दे के गए आ सूट सर्दी दा सारा समान मेकअप दा ओने की लेना होर फोटो ते दे ही गए कीता दे मन च कोई होर रीज होवे होर कुछ लेना होवे ते ले आऊगी तू जाओ दे नाल ओनु पूछ ते दोवे भैणा चल जाओ ठीक है मैं घर हैगी हां चल मैं मार दी मार शम्मी मम्मी जी मेरी गल सुनो ओना रंजीत चल गए आ खेतां च फेर ते मैं बाजार जाना सी मेरा ना थोड़ा समान लेके आउण वाला वा समान हां मेरे ना कौन जाऊगा तुसी जाओगे मेरी सुन गल पेके ते तेरा सारा समान दे गए आ की रहंदा तेरा समान ਸਰਗੀ ਉਹ ਦੇ ਗਿਆ ਸੂਟ ਕਿੱਡਾ ਸੋਹਣਾ ਉਹ ਦੇ ਗਿਆ ਮੇਕਅਪ ਦਾ ਸਮਾਨ ਉਹ ਦੇ ਗਿਆ ਹੁਣ ਕੀ ਰਹਿੰਦਾ ਈ ਮੰਮੀ ਉਹ ਜਿਹੜਾ ਸੂਟ ਲੈ ਕੇ ਆਏ ਆ ਨਾ ਉਹ ਕਾਫੀ ਭਾਰਾ ਹੈਗਾ ਵਾ ਮੈਂ ਨਹੀਂ ਪਾਉਣਾ ਹੈਗਾ ਫੇਰ ਸਹੀ ਮੈਂ ਨਾ ਆਪਣੀ ਮਰਜ਼ੀ ਦਾ ਵਧੀਆ ਜਿਹਾ ਸੂਟ ਲੈ ਕੇ ਆਉਣਾ ਵਾ ਤੇ ਨਾਲੇ ਮੇਕਅਪ ਦਾ ਵੀ ਸਾਰਾ ਹੀ ਸਮਾਨ ਮੈਂ ਲੈ ਕੇ ਆਉਣਾ ਉਹ ਸਹੀ ਜਿਹਾ ਨਹੀਂ ਲੱਗਾ ਮੈਨੂੰ ਜਿਹੜਾ ਲੈ ਕੇ ਆਏ ਆ ਉਹ ਕਿਹੜਾ ਉਪਰਾ ਘਰ ਸੀ ਤੇਰੀ ਮੰਮੀ ਸੀ ਤੂੰ ਨੂੰ ਕਰ ਦੇਣਾ ਹੀ ਪਹਿਲਾਂ ਹੀ ਵੀ ਮੰਮੀ ਮੈਂ ਇਹੋ ਜਿਹਾ ਸੂਟ ਲਿਆਉਣਾ ਹੀ ਮੇਰਾ ਇਹੋ ਜਿਹਾ ਲੈ ਕੇ ਆਈ ਮੰਮੀ चलो कोई गल नहीं सूट केड़ा वादू हुंदे आ मम्मी होर किसे दिन त्यार ते पै जूगा अगो पिछो भी ते सूटां दी लोड़ हुंदी आ
हूं जो मेरा दिल करता मैं वह लैके आना वा। मेकअप भी ना मेनू सही जहा नहीं लगा। मैं फाउंडेशन ना होर ब्रांड वाला लैके आना वा महंगे वाला। मैं ना एड देखी सी टीवी से, मैं वह सारा समान खरीदना हूं। मैं मम्मी उन्होंने थोड़ी इतना कह सकती हाँ कि तुम आड आई है तो मैं आ समान दो। उन्होंने तो अपने हिसाब न लैके आना सी ना। सीमा ने भी बिंदिया लिया तो दोवे भैणा भैणा चल जाओ तो लै जाके ठीक है। चंगा पीता ये तो कुड़ी नवी ही गल्ला करती है। पेके चंगा भला सारा कुछ दे के आया फिर भी मम्मी आखिर मैं नवा लिया वा। मैं अपनी मतलब ब्रांड का लिया। मेरे मम्मी ब्रांड का नहीं दे गए। मैं उन्होंने कित तरह आखदी भी मैनू आ दे के जाओ, मैनू आ सूट दे के जाओ। मैं अपनी मर्जी का लिया। दसो हूँ उत्थे मैं की करा? जे मैं सस मां कुछ आनी हाँ तो फिर मैं बुरी बनती हाँ, जे नहीं मैं आँदी तो फिर मैं चंकी बनती हाँ। तो यह तो डबल खर्चा ही है ना, बेफजूल खर्चा। तो पैसे उन्हें राणे को लै ही लए है, वह तो मेरे को लोड़ ही नहीं है क्योंकि मम्मी को मैं पैसे लेने हैं ते उन चल जाना। हूँ मैं किधर जावा? मम्मी मेरे ना जाएंगी। मम्मी ने की करना जाके? मम्मी को तुरिया जाना। तू अपनी भैन नू लै, वड्डी नू, सीमा नू लै, उन्हें बेचारी ने बिंदियां लियानियां वा, सब कुछ लियाना है। ते तेरे नाल चल जूगी, दोवे भैणा भैणा चल जाओ। रेट एडा सोना सिर्फ 5000 रुपए। आ सही है दीदी, आ बहुत वधिया वा। चुन्नी दिखायो भला, आ वेखी दीदी सोहनी लगती है। तेरा लावा वाला सूट भी इसे तरह लई है, ओही पा ला। लावा वाला होर हिसाब दा वा, अजकल कढ़ाई नहीं चलती। ये हुण न्यू ब्रांड आया वा, नवी कढ़ाई आ। इदां दी कढ़ाई थोड़ी है उहदी, ओह ओल्ड हो गया वा। आ पता किन्ना सोहना वा शेड, वेख किन्नी सोहनी है। नाले और शेड होर हिसाब दी आ। मैं तो तेन कहनी थोड़ा सस्ता लै ला, पारे पए रहिंदी ओ, काम नहीं हुंदे बाद। पाजी आ कर दो, तुसीं आ कर दो पै लो। नहीं लेना कुछ? नहीं मैं नहीं लेना। ठीक है, आ पाजी जैलो भी रख लो। जैलो मैं लै जूंगी आण के, चंगा? ये भी मेरे जोगा रख दो तुसीं, हुणे लै ला। आ रख दिओ पाजी, शामां तक मैं लै लेना है भी। कोई गल नहीं, मैं कुछ लिया।
ਇੱਥੋਂ ਘਰੋ ਗਈ ਸੂਟ ਲੈ ਸੂਟ ਲੈ ਕੇ ਆਈ ਆ ਕਿੰਨੇ ਦਾ ਆਇਆ ਸੂਟ ਭਾਰਾ ਸੂਟ ਲਿਆ ਹੈਵੀ ਉਹਨੇ 5000 ਦਾ ਆਇਆ ਜੇ ਸੂਟ ਨਾ ਦੱਸ ਉਹਨੇ 5000 ਖਰਚ ਕੇ ਕੀ ਕਰਨੇ ਤੋਂ ਜਿਹੜਾ ਪੇਕੇ ਦਾ ਉਹੀ ਤਾਂ ਭਾਰਾ ਸੀ ਤਾਂਦੀ ਮੈਨੂੰ ਭਾਰਾ ਸੂਟ ਦਿੱਤਾ ਮੈਂ ਹੌਲਾ ਲਿਆਉਣਾ ਵਾ ਉਹ ਇਦਾਂ ਭਾਰਾ ਮੈਂ ਨਹੀਂ ਪਾਉਣਾ ਤਾਂ ਹੁਣ ਕਿਉਂ ਦੇਈ ਫਿਰ 5000 ਦਾ ਉਹ ਇਹੋ ਹੀ ਗੱਲ ਮੈਂ ਉੱਥੇ ਕੀਤੀ ਸੀ ਮੈਂ ਕਿਹਾ ਸ਼ਮੀ ਬੜਾ ਹੈਵੀ ਉਹ ਵਿਆਹ ਦੇ ਵਿੱਚ ਤੇਰੇ ਇੰਨੇ ਹੈਵੀ ਸੂਟ ਹੈਗੇ ਕਹਿੰਦੀ ਮੈਂ ਉਹੀ ਲੈਣਾ ਤੁਸੀਂ ਚੁੱਪ ਕਰੋ ਤੁਹਾਨੂੰ ਨਹੀਂ ਪਤਾ ਹੈਗਾ ਤੇ ਫਿਰ ਜੇ ਇੱਡੇ ਇੱਥੇ ਖਰਚ ਨਹੀਂ ਤਾਂ ਉਹ ਮਾੜਾ ਸੀ ਉਹ ਸਵਾ ਲੈਂਦੀ ਇਹਨੇ ਡਬਲ ਡਬਲ ਪੈਸੇ ਖਰਚਣ ਦੀ ਕੀ ਲੋੜ ਪਈ ਸੀ ਹੋਰ ਕੀ ਗਿਆ ਫਿਰ ਹੋਰ ਕੀ ਲੈਣਾ ਸੀ ਇੱਕ ਸੂਟ ਲਿਆ ਜੇ ਤੇ ਮੇਕਅਪ ਦਾ ਸਮਾਨ ਲਿਆ ਜੇ 5000 ਦਾ ਉਹ ਆਇਆ ਤੇ 2000 ਰੁਪਏ ਆਧਾਰ ਕਾਰਡ ਆਈ ਜੇ ਹਾਂ ਆਧਾਰ ਵੀ ਕਰ ਆਈ ਤੇ ਹੋਰ ਇੰਨਾ ਮਹਿੰਗਾ ਸਮਾਨ ਮੰਨ 5000 ਮੇਕਅਪ ਲੈ ਕੇ ਵੀ 2000 ਦਾ ਕਰ ਆਈ ਤੁਹਾਨੂੰ ਪਤਾ ਨਾ ਬ੍ਰਾਂਡ ਦੀਆਂ ਚੀਜ਼ਾਂ ਨਹੀਂ ਦਿੰਦੀ ਉਹ ਬ੍ਰਾਂਡ ਸਾਰੀਆਂ ਵਧੀਆ ਵਧੀਆ ਉਹਨੇ ਚੀਜ਼ਾਂ ਲਈਆਂ ਵਾ ਮੈਂ ਲੈਣੀ ਇੱਕ ਲਿਪਸਟਿਕ ਨੇਲ ਪੈਂਟ ਤੇ ਆ ਚੂੜੀਆਂ ਉਹਦੇ ਕੋਲ ਤਾਂ ਪੈਸੇ ਨਹੀਂ ਬਚੇ ਜਦੋਂ ਉਹਨੇ 2000 ਆਪਣਾ ਧਾਰ ਲਿਖਾਇਆ ਮੈਂ ਤਾਂ ਉੱਤੇ ਚੁੱਪ ਕਰ ਗਈ ਮੇਰਾ ਤਾਂ ਤੁਸੀਂ ਦਿਮਾਗ ਖਰਾਬ ਕਰਤਾ ਇੰਨੇ ਨੇ ਮਹਿੰਗੇ ਲੈਣ ਦੀ ਕੀ ਲੋੜ ਪਈ ਸੀ ਮੰਮੀ ਤੁਸੀਂ ਕੀ ਕਹਿਣ ਦੇ ਗਏ ਵੀ ਤੁਸੀਂ ਦਿਮਾਗ ਖਰਾਬ ਕਰਤਾ ਮੈਂ ਕਾਹਦਾ ਕੀਤਾ ਉਹਨੇ ਨਹੀਂ ਕਰ ਦਿੱਤਾ ਤੁਹਾਡਾ ਦਿਮਾਗ ਖਰਾਬ ਤੂੰ ਕਹੀ ਤੂੰ ਕੁਛ ਨਾ ਲਈ ਉਹ ਸਾਰੇ ਪੈਸੇ ਆਪਣੇ ਤੇ ਖਰਚਾਈ ਉਹਨੂੰ ਇਹ ਤਾਂ ਪਤਾ ਸੀ ਨਾ ਵੀ ਮੇਰੇ ਪੇਕਿਆਂ ਨੇ ਭਾਰਾ ਸੂਟ ਦਿੱਤਾ ਮੈਂ ਉਹ ਨਹੀਂ ਸਹਿਤ ਹੁਣ ਕਿਉਂ ਭਾਰਾ ਲੈਣ ਲੱਗੀ ਆ ਸੂਟ ਤੇ ਜਿਹੜਾ ਦਿੱਤਾ ਹੀ ਦਿੱਤਾ ਮੇਕਅਪ ਦਾ ਸਮਾਨ ਉਹਦਾ ਮਾੜਾ ਹੈ ਲੈਕਮੀ ਦੀਆਂ ਸਾਰੀਆਂ ਚੀਜ਼ਾਂ ਹੀ ਮੋਦੀ ਕਿੱਟ ਚ ਮੈਂ ਵੇਖੀਆਂ ਸੀ ਫੇਰ ਵੀ ਉਹਨੇ ਵੇਖ ਲਓ ਇੱਥੋਂ ਲੈ ਕੇ ਆਈ ਜੀ ਸਮਾਨ ਫਜ਼ੂਲ ਖਰਚਿਆ ਕੱਕ ਨਹੀਂ ਹੈਗਾ ਹੁਣ ਮੈਂ ਕਿਤਰਾ ਬਰਦਾਸ਼ਤ ਕਰਾਂ ਇਹੋ ਜੀਆਂ ਗੱਲਾਂ ਜੇ ਮੈਂ ਕੁਛ ਕਹੀ ਨਹੀਂ ਤਾਂ ਮੈਂ ਮਾੜੀ ਆ ਡਬਲ ਡਬਲ ਖਰਚੇ ਕਰਨ ਡਈ ਹੈਗੀ ਹੋਰ ਨੂੰ ਕੁਝ ਨਹੀਂ ਦਿੰਦਾ ਮੈਨੂੰ ਨਹੀਂ ਪਤਾ ਉਹਨੂੰ ਪੁੱਛੋ ਕਹਿੰਦੀ ਮੈਂ ਸੂਟ ਸੀਨੇ ਦੇਣ ਚੱਲੀ ਆ ਫੇਰ ਕੱਲ ਮੈਨੂੰ ਦੇਣਾ ਨਹੀਂ ਟਾਈਮ ਸਿਰ ਤੇ ਡਬਲ ਸਵਾਈ ਭਰਨੀ ਜੀ ਉਹਨੇ ਕਹਿੰਦੀ ਮੈਂ ਡਬਲ ਸਵਾਈ ਦੇ ਕੇ ਮੈਂ ਸਵੇਰੇ ਸੂਟ ਲੈਣਾ ਉਹਦੇ ਕੋ ਨਹੀਂ ਇਹਨੇ ਕੁਛ ਵੀ ਨੂੰ ਖਾਣਾ ਕੁਛ ਨਹੀਂ ਸਮਝਿਆ ਕੋਈ ਮਤਲਬ ਨਹੀਂ ਸਾਡਾ ਉਹਨੂੰ ਆਈ ਆ ਆਪੇ ਲਿਆਂਦਾ ਆਪੇ ਦੇ ਵੀ ਚੱਲ ਚੱਲੀ ਆ ਥੋਰ ਫੜਨੀ ਐਕਟਿਵਾ ਤੋਂ ਚੱਲ ਜਾਣਾ ਵਾ ਬਸ ਅੰਦਰੋਂ ਕਹਿੰਦੀ ਲੈਨਿੰਗ ਲਿਆਂਦੀ ਆ ਮੈਨੂੰ ਲੱਗਦਾ ਪਾਣੀ ਚੋਂ ਕੱਢਣ ਦੀ ਜਾਂ ਉਹਨੂੰ ਹੀ ਕਹੇਗੀ ਕੱਢ ਕੇ ਦੇ ਦਿਓ ਤੇ ਮਿੰਟਾਂ ਚ ਉਹਨੇ ਸਵਾ ਕੇ ਡਬਲ ਸਵਾਈ ਭਰ ਕੇ ਤੇ ਸੂਟ ਸਵੇਰੇ ਲੈਣਾ ਜੇ ਮੇਰਾ ਤਾਂ ਤੁਸੀਂ ਦਿਮਾਗ ਦਿੱਤਾ ਖਰਾਬ ਕਰ ਮੈਨੂੰ ਤਾਂ ਬੜਾ ਗੁੱਸਾ ਜਿਹਾ ਆਉਂਦਿਆ ਉੱਤੇ ਵੀ ਕੀ ਕਰਦੀ ਪਾਗਲ ਕੁੜੀ ਦੋਵੇਂ ਪਾਸੇ ਖਰਚਾ ਕਰਾਈ ਜਾਣ ਡਈ ਆ ਇਹ ਤਾਂ ਉਹਨੂੰ ਸੋਚਣਾ ਚਾਹੀਦਾ ਨਾ ਉਹਨੇ ਵੇਖਣਾ ਆਪਣਾ ਘਰ ਬਾਰ ਮੈਂ ਵੇਖ ਕੇ ਚੱਲਦੀ ਆ ਨਾ ਇਹ ਸੁਣ ਗੱਲ ਇਹ ਲੋਕਾਂ ਵਰਤਨ ਰੱਖਣ ਦੀ ਸਾਰੀ ਦੁਨੀਆ ਵਰਤਨ ਰੱਖਦੀ ਆ ਹੈ ਇਹਨੇ ਪੇਕਿਆਂ ਦਾ ਵੀ ਖਰਚਾ ਕਰਾਤਾ ਇਹਨੇ ਸਹੁਰਿਆਂ ਦਾ ਵੀ ਕਰਾਤਾ ਇਹ ਸੋਚਦੀ ਕੀ ਆ ਨਹੀਂ ਸੀ ਇਹਨੂੰ ਅਕਲ ਹੈਗੀ ਤੇ ਕਮ ਸੇ ਕਮ ਤੇਰੇ ਵੱਲ ਹੀ ਵੇਖ ਲੈਂਦੀ ਵੀ ਮੇਰੀ ਜਿਠਾਣੀ ਨੇ ਪੁਰਾਣਾ ਹੀ ਸੂਟ ਪਾਉਣਾ ਪੁਰਾਣਾ ਸੂਟ ਪਾ ਕੇ ਵਰਤ ਕਰਨਾ ਉਹਨੇ ਬਿੰਦੀਆਂ ਲੈਣੀਆਂ ਸੀ ਉਹਨੇ ਬਿੰਦੀਆਂ ਵੀ ਨਹੀਂ ਲਈਆਂ ਤੇ ਇਹਨੇ 10000 ਖਰਚ ਕੇ 2000 ਉੱਥੇ ਉਹ ਵੀ ਕਰ ਆਈ ਅਗੀ ਧਾਰ ਕਰ ਆਈ ਧਾਰ ਕਰ ਆਈ ਵੇਖੋ ਮੰਮੀ ਮੈਲੀਆਂ ਤੇ ਰਹਿ ਗਈਆਂ ਜੇ ਬਿੰਦੀਆਂ ਤੇ ਨੇਲ ਪੇਂਟ ਮੈਂ ਨਹੀਂ ਹੁਣ ਅੱਗੇ ਤੋਂ ਇਹਦੇ ਨਾਲ ਜਾਣਾ ਕਰਨਾ ਤੇ ਨਾ ਮੈਂ ਇਹਦੇ ਨਾਲ ਤੁਰਨਾ ਜੇ ਮੈਂ ਹੁਣ ਇਹਨੇ ਆਣਗੇ ਇਹਨਾਂ ਦੇ ਨਾਲ ਜਾਊਂਗੀ ਬਿੰਦੀਆਂ ਤੇ ਆਪਣਾ ਸਮਾਨ ਜਿਹੜਾ ਮਾੜਾ ਮੋਟਾ ਲੈ ਆਉਂਗੀ ਬੰਦੇ ਨੂੰ ਨਾ ਅਕਲ ਹੋਵੇ ਨਾ ਤੇ ਬੰਦਾ ਵੇਖ ਕੇ ਹੀ ਪਛਾਣ ਲੈਂਦਾ ਕਿ ਕਰ ਲੈਂਦਾ ਵੀ ਇਹਦੇ ਵੱਲ ਵੇਖ ਕੇ ਹੀ ਮੈਂ ਅਕਲ ਕਰ ਲਵਾਂ ਮੈਂ ਵੇਖ ਕੇ ਅਕਲ ਕਰ ਲੈਂਦਾ ਪਰ ਨਾ ਇਹਦੇ ਉੱਤੇ ਮੇਰੀ ਵੀ ਨਾ ਸੁਣੇ ਆਪਣੀ ਮਰਜ਼ੀ ਤੇ ਦੇ ਸਮਾਨ ਤੇ ਸਮਾਨ ਮੇਕਅਪ ਦਾ ਕਢਾਈ ਜਾਏ ਦੇ ਸਮਾਨ ਤੇ ਸਮਾਨ ਮਿੰਟਾਂ ਜੀ ਤੱਕ ਸਮਝ ਨਹੀਂ ਆਉਂਦੀ ਵੀ ਜਿਹੜਾ ਸਮਾਨ ਇਹਨੇ ਕਢਾਇਆ ਇਹਨੇ ਲੋਨਾ ਕਿੱਥੇ ਇੰਨਾ ਬੜਾ ਮੈਂ ਤਾਂ ਲੋਨ ਦੀ ਵੀ ਨਹੀਂ ਜਾਜ ਹੈਗੀ ਮੰਮੀ ਇਹਨੇ ਤਾਂ ਮੈਨੂੰ ਲੱਗਦਾ ਇਤਨਾ ਕਢਾਇਆ ਵੀ ਜਿਤਨਾ ਫ੍ਰੀ ਦੇਣ ਡਈ ਸੀ ਤਾਂ ਕਢਾਈ ਗਈ ਆ ਇਹਨੂੰ ਪੈਸਿਆਂ ਦਾ ਕੋਈ ਕਦਰ ਨਹੀਂ ਹੈਗਾ ਇਸ ਕੁੜੀ ਨੂੰ ਇਹ ਪੈਸੇ ਖਰਚਦੀ ਪੇਕਿਆਂ ਦਾ ਵੀ ਖਰਚ ਕਰਾਤਾ ਸਹੁਰਿਆਂ ਦਾ ਵੀ ਖਰਚ ਕਰਾਤਾ ਇਹਨੇ ਕੋਈ ਅਲੋ ਘਰ ਵਰਤ ਕਰਨਾ ਸੀਗਾ ਚੱਲੀ ਜੀ ਚੱਲੀ ਮੈਂ ਚੱਲੀ ਆ ਦੱਸ ਮੰਮੀ ਮੈਂ ਸੂਟ ਸੀਨੇ ਦੇ ਮਹਾਉਣੇ ਆਈ ਜੀ ਸੂਟ ਸੀਨੇ ਦੇ ਆਵਾਂ ਤੂੰ ਪਤਾ ਡਬਲ ਡਬਲ ਖਰਚੇ ਕਰ ਰਹੀ ਆ ਕਮ ਸੇ ਕਮ ਤੂੰ ਸੋਚਣਾ ਚਾਹੀਦਾ 2000 ਤੋਂ ਤੇ ਨਗਦ ਇਹ ਤੂੰ ਉਹ ਵੀ ਕਰ ਰਹੀ ਆ ਕੀ ਉਹਨੂੰ ਆਂਦੇ ਆ ਆਧਾਰ ਕਰ ਰਹੀ ਉਹਨਾਂ ਨਾਲ ਤੇ ਕੀ ਹੋ ਗਿਆ ਮੰਮੀ ਰਜੀਤ ਸ਼ਾਮੀ ਜਾਣਗੇ ਤੇ ਦੁਕਾਨ ਵਾਲੇ ਦੇ ਪੈਸੇ ਦੇ ਦੇਣਗੇ ਉਹਨਾਂ ਦੀ ਬਾਕ ਵੀ ਸੀ ਤੇ ਮੈਂ ਤਾਂ ਹੀ ਧਾਰ ਕੀਤਾ ਮੈਂ ਉਸੇ ਦੁਕਾਨ ਤੋਂ ਸਮਾਨ ਲਿਆ ਸੀ ਜਿਹਦੇ ਤੇ ਉਹ ਮੈਨੂੰ ਲੈ ਕੇ ਜਾਂਦੇ ਆ ਇਹਦੇ 'ਚ ਕਿਹੜੀ ਗੱਲ ਹੋ ਗਈ ਸਾਲ ਬਾਅਦ ਕਿਤੇ ਤਿਆਰ ਆਉਂਦੇ ਆ ਜੇ ਮੈਂ ਆਪਣੀ ਮਰਜ਼ੀ ਨਾਲ ਵਰਤ ਹੀ ਲਏ ਮੈਂ ਸੁਣਨ ਲਈ ਤੁਹਾਡਾ ਦੋਵਾਂ ਜਣੀਆਂ ਦਾ ਰੋਲਾ ਕਮਰੇ 'ਚ ਤੁਹਾਡਾ ਕੀ ਮਤਲਬ ਆ ਬੋਲਣ ਦਾ ਮੇਰਾ ਘਰ ਵਾਲਾ ਕਮਾਈ ਕਰਦਾ ਵਾ ਮੈਂ ਜੋ ਮਰਜ਼ੀ ਲੈ ਸਕਦੀ ਹਾਂ ਮੇਰੀ ਸੁਣ ਗੱਲ ਮੈਂ ਨਹੀਂ ਬੋਲਣਾ ਤੇ ਕਿੰਨੇ ਨਾ ਬਾਹਰ ਕਹਿ ਜਾਣਾ ਬੋਲਣ ਮੈਂ ਵੇਖਣਾ ਨਾ ਘਰ ਕਿਵੇਂ ਰੱਖਣਾ ਤੇਰੇ ਸਾਹਮਣੇ ਵੱਡੀ ਕਿਤਨਾ ਲਿਆਈ ਕੁਛ ਲਿਆਈ ਵੱਡੀ ਕੋਈ ਚੀਜ਼ ਨਹੀਂ ਲਿਆਈ ਮੰਮੀ ਮੈਨੂੰ ਵੱਡੀ ਦਾ ਠੇਕਾ ਨਹੀਂ ਹੈਗਾ ਕਿ ਵੱਡੀ ਜੋ ਲੈ ਕੇ ਆਊਗੀ ਤੇ ਉਹੋ ਹੀ ਮੈਂ ਲੈ ਕੇ ਆਉਣਾ ਵਾ ਨਾ ਵੱਡੀ ਨੂੰ ਚਾਹ ਆਊਗਾ ਨਾਲੇ ਤੁਹਾਨੂੰ ਚੰਗੀ ਤਰ੍ਹਾਂ ਪਤਾ ਇਸ ਗੱਲ ਦਾ ਕਿ ਉਹਦੇ ਪੇਕੇ ਵੀ ਗਰੀਬ ਆ ਨਾ ਉਹ ਵਰਤ ਲੈ ਕੇ ਆਉਂਦੇ ਨਾ ਗੱਲ ਨਾ ਬਾਤ ਉਹਨੂੰ ਤੇ ਆਦਤ ਪਈ ਆ ਉਹਨੇ ਕਿ ਚ ਰਹਿਣ ਦੀ ਤੇ ਮੈਂ ਇਹ ਚੀਜ਼ਾਂ ਨਹੀਂ ਸਹਿਣ ਕਰ ਸਕਦੀ ਮੇਰੇ ਪੇਕੇ ਵੀ ਸਮਾਨ ਦੇ ਕੇ ਗਏ ਆ ਪਰ ਮੈਨੂੰ ਉਹ ਵੀ ਨਹੀਂ ਪਸੰਦ ਮੈਂ ਆਪਣੀ ਮਰਜ਼ੀ ਦਾ ਲੈ ਕੇ ਆਈ ਉਹ ਤਾਂ ਮੈਂ ਕਹਿੰਦੀ ਵੀ ਤੇਰੇ ਪੇਕੇ ਦੇ ਕੇ ਗਏ ਤੂੰ ਕਿਹੜਾ ਉਹਦਾ ਕਦਰ ਕੀਤਾ ਨਾ ਤੂੰ ਸੂਟ ਸਵਾਇਆ ਨਾ ਤੂੰ ਉਹਨਾਂ ਦਾ ਮੇਕਅਪ ਵਰਤਿਆ ਤੇ ਖਰਚ ਕਰਾਉਣ ਦੀ ਕੀ ਲੋੜ ਸੀ ਤੂੰ ਆਪਣੇ ਘਰੋਂ ਹੀ ਬਣਾਉਣੀ ਹੋਈ ਇੱਥੋਂ ਹੀ ਕੋਈ ਗੱਲ ਨਹੀਂ ਮੰਮੀ ਜੀ ਉਹ ਵੀ ਵਰਤੋਂ ਚ ਆਜੂਗਾ ਦਿਨ ਤਿਆਰ ਤੇ ਆਏ ਰਹਿੰਦੇ ਆ ਚਲ ਆ ਦਿਨ ਤੇ ਨਾ ਪਾਉਂਗੀ ਤੇ ਕਿਸੇ ਹੋਰ ਦਿਨ ਤੇ ਸਹੀ ਤੁਹਾਨੂੰ ਤੇ ਐਵੇਂ ਪ੍ਰੋਬਲਮ ਹੋਈ ਜਾ
फजूल खर्च क्यों किया? ये मेनू नहीं चंगा लगा। जो टाइम आऊगा फिर सूट बन दूगा, हूं सूट एवं पिया रहना, फिर पुराना हो जाना, फिर आखना नहीं नवे मॉडल का लेना, इनू नहीं आपको सोना। मम्मी एदा ही हुंदा वा, जे सारे एहो गल्लां सोचन ना फिर कोई भारे सूट पावे ही ना, कि हां बाद च बेकार हो जाने हैं। जिथे चाहिदे ना उथे चाहिदे आ, एदे च कोई तुहानू होना नहीं चाहिदा। तुसीं मैं सुनन दी उदों दे बोलन डे जे सीमा दीदी पता नहीं तुहानू की लूतियां ला के गए आ। उथे मैं कहा ही कि मैं 2000 दा हार कीता वा, ते तुसीं भी बिंदियां बुंदियां चूड़ियां चाड़ियां जो खरीदनियां खरीद लो, ते ओह वी पैसे नाल लिखा दो, वध तों वध 3000 हो जांदा। उथे की फर्क पैणा ही? ओह फर्क ते कुछ वी नहीं पैणा, उथे लगाउणा ही सी, देणे ते उहनां ने ही, राणे ने देणे ही जां आपां देणे, ਤੁਹਾਨੂੰ ਕਾਹਦਾ ਫਰਕ ਪੈਣਾ। ਮੰਮੀ ਜਦੋਂ ਉਹ ਕੰਮ ਕਰਦੀ ਆ ਤੇ ਉਹੀ ਦੇਣਗੇ, ਆਪਾਂ ਥੋੜੀ ਦਵਾਂਗੇ। ਨਾਲੇ ਮੈਨੂੰ ਰਣਜੀਤ ਨੇ ਕਿਹਾ ਸੀ ਕਿ ਜਿਹੜੀ ਚੀਜ਼ ਤੂੰ ਲੈ ਕੇ ਆਉਣੀ ਹੈ ਨਾ ਤੂੰ ਲੈ ਆ, ਬਸ ਮੇਰੇ ਕੋਲ ਟਾਈਮ ਨਹੀਂ ਹੈਗਾ ਕਿ ਕਿਸੇ ਨੂੰ ਘਰੋਂ ਨਾਲ ਲੈ ਜੀ। ਥੋੜਾ ਜਿਹਾ ਥੋੜਾ ਆਪਣਾ ਦਿਮਾਗ ਵਰਤ ਲਈਦਾ ਹੁੰਦਾ ਵਾ, ਵੀ ਥੋੜਾ ਹਿਸਾਬ ਨਾਲ ਖਰਚ ਕਰ ਲਈਏ, ਜਿੰਨੇ ਕੁ ਲਿਆਏ ਉਹ ਚ ਪੂਰਾ ਕਰ ਲਈ ਦਿਓ। ਆਧਾਰ ਕਾਰਡ ਦੀ ਕੀ ਲੋੜ ਪਈ ਸੀ? ਕੀ ਆਖਣ ਗਿਓ ਕੀ ਵੀ ਇਹਨਾਂ ਕੋਲ ਇੰਨੇ ਪੈਸੇ ਸੀ, ਬੇਇੱਜ਼ਤੀ ਨਹੀਂ ਹੁੰਦੀ? ਪਤਾ ਨੀ ਮੰਮੀ, ਤੁਸੀਂ ਤਾਂ ਦਿਨ ਦਿਹਾੜ ਤੇ ਵੀ ਨੀ ਬੰਦੇ ਨੂੰ ਬਖਸ਼ਦੇ, ਕਲੇਸ਼ ਹੀ ਪਾਇਆ ਹੁੰਦਾ ਤੁਸੀਂ 24 ਘੰਟੇ। ਜੇ ਏਦਾਂ ਹੀ ਕਰਨਾ ਵਾ ਨਾ ਤੇ ਮੈਨੂੰ ਇੱਕ ਪਾਸੇ ਲਾ ਦੋ, ਮੈਂ ਵੀ ਰਹਿਣਾ ਤੁਹਾਡੇ ਸਾਰਿਆਂ ਨਾਲ। ਤੂੰ ਪਾਸੇ ਨਹੀਂ ਲੱਗ ਸਕਦੀ ਕਦੀ ਵੀ, ਨਾ ਤੇਰੇ ਕੋਲ ਰਿਹਾ ਜਾਣਾ ਹੀ। ਤੂੰ ਇਹਨੇ ਖਰਚ ਕਰਨੇ ਆ ਨਾ, ਇਹ ਮਹੀਓ ਚੱਲਣ ਡਈ ਆ, ਹੋਰ ਨੀ ਕਿਸੇ ਨੇ ਚੱਲਣਾ, ਇਹ ਰਾਣਾ ਹੀ ਚੱਲਦਾ ਤੈਨੂੰ। ਤੂੰ ਦੋਵੇਂ ਪਾਸੇ ਮਾਰੀ ਜਾਣ ਡਈ ਆ, ਉਹਨਾਂ ਦਾ ਵੀ ਖਰਚ ਕਰਾ ਲਾ ਤੇ ਇੱਧਰ ਵੀ ਕਰ ਲਾ, ਤੂੰ ਉਹਨਾਂ ਨੂੰ ਛੱਡ ਦੇ ਇੱਧਰ ਹੀ ਕਰੀ ਜਾ। ਮੈਂ ਅੱਤ ਹੋ ਗਈ, ਇੱਕ ਜਣੀ ਕਰਦੀ ਨਹੀਂ ਆ, ਦੂਜੀ ਆਵਾਜ਼ ਨਹੀਂ ਆਉਂਦੀ। ਉੱਥੇ ਆਧਾਰ ਕਾਰਡ ਕਰਕੇ ਆਉਣ ਡਈ ਆ, ਇੱਕ ਮੂੰਹ ਚੁੱਕ ਕੇ ਆ ਗਈ, ਕੋਈ ਚੀਜ਼ ਨਹੀਂ ਲਿਆਈ ਉਹਦਾ, ਫਿਰ ਵੇਚਦਾ ਵੇਚ ਹੀ ਰਿਹਾ ਕੰਮ। ਦੱਸ ਦੋ ਨੂੰਹਾਂ ਤੇ ਮਨ ਰੱਬ ਪਰੇਸ਼ਾਨ ਹੀ ਕਰ ਦਿੰਦਾ, ਇੱਕ ਕੁਛ ਕਰਦੀ ਆ ਦੂਜੀ ਕੁਛ ਕਰਦੀ ਆ, ਇਹਨਾਂ ਤੋਂ ਤੇ ਰੱਬ ਹੀ ਫਨਾ ਹੀ ਰੱਬਾ। ਸੀਮਾ ਆ ਗਈ? ਹਾਂ ਲੰਮੇ ਪਈ ਆ, ਬਸ ਬਜ਼ਾਰੋਂ ਹੋ ਕੇ ਆਈ ਹਾਂ। ਆਪ ਲੰਮੇ ਪੈ ਗਈ ਪਾਣੀ ਪੀਣਾ? ਮਾਂ ਪਾਣੀ ਨਹੀਂ ਪੀਆ। ਉਹ ਮੇਰੀ ਗੱਲ ਸੁਣ, ਸ਼ਮੀ ਬੜੀ ਗੁੱਸੇ ਚ ਗਈ ਹੈ, ਇਹਨੂੰ ਕਿਉਂ ਗਿਆ? ਮੰਮੀ ਨਾਲ ਬੋਲ ਬੁਲਾਰਾ ਹੋਣ ਡਿਆ ਹੀ ਹੋਣਾ ਕੀ ਆ, ਅੱਜ ਫੇਰ ਬੋਲ ਬੁਲਾਰਾ ਹੋ ਗਿਆ ਤੇ ਗੱਲਾਂ ਕਰਦੀ ਬੋਲ ਬੁਲਾਰੇ ਵਾਲੀ ਤੇ ਅਗਲੇ ਨੇ ਕੰਨਿਆ ਨਹੀਂ ਆ। ਕਰਤੂਤ ਸੁਣ ਲਓ, ਸ਼ਮੀ ਦੀ ਅੱਜ ਕੀ ਕੀਤਾ ਜੀ ਉਹਨੇ? ਕੀ ਕੀਤਾ ਦੱਸ। ਬਾਜ਼ਾਰ ਜਾਣਾ ਸੀ ਨਾ ਤੇ ਮੈਂ ਕਿਹਾ ਚੱਲ ਇਹਦੇ ਕੋਲ ਪੈਸੇ ਹੈਗੇ ਆ, ਉੱਥੇ ਜੀ ਇਹਨੇ ਜਾ ਕੇ ਸਾਰੇ ਪੈਸੇ ਉਡਾ ਕੇ ਆ ਗਈ, 2000 ਦਾ ਹਾਰ ਖਰਚਾ ਸੀ। ਇਹਨੇ ਕੀ ਕੀਤਾ, 5000 ਦਾ ਸੂਟ ਲਿਆਂਦਾ ਜੀ, ਉੱਥੇ ਇਹਨੇ ਮਹਿੰਗੇ ਸੂਟਾਂ ਨੂੰ ਹੱਥ ਪਾਵੇ। ਇਹਨੇ ਮੈਂ ਕਿਹਾ ਵੀ ਆ ਸ਼ਮੀ ਇਹਨਾਂ ਭਾਰਾ ਸੂਟ ਨਾ ਲੈ, ਤੇਰੇ ਪੇਕੇ ਦੇ ਨਾ, ਤੁਸੀਂ ਚੁੱਪ ਕਰੋ ਤੇ ਅੱਜ ਕੱਲ੍ਹ ਦੇ ਰਿਵਾਜ਼ ਦਾ ਇੰਝ ਆ ਉਂਝ ਆ। ਫਿਰ ਮੇਕਅਪ ਵਾਲੀ ਦੁਕਾਨ ਤੇ ਚਲ ਗਈ, 5000 ਦਾ ਸਮਾਨ ਉੱਥੋਂ ਲਿਆਂਦਾ ਵਾ, 2000 ਦਾ ਰੱਖਾ ਆਈ ਆ। ਮੈਂ ਸੋਚਿਆ ਚੱਲ ਇਹਦੇ ਕੋਲ ਪੈਸੇ ਹੈਗੇ ਆ, ਇੰਨੇ ਚ ਮੈਂ ਥੋੜੇ ਬਹੁਤ ਸਮਾਨ ਲੈ ਲੈਂਦੀ ਹਾਂ। ਨਹੀਂ ਇਹਦਾ ਮਤਲਬ ਰਾਣਾ 10000 ਰੁਪਇਆ ਦੇ ਕੇ ਗਿਆ ਇਹਨੂੰ। ਮੈਨੂੰ ਕੀ ਪਤਾ ਕਿੰਨੇ ਦੇ ਕੇ ਗਿਆ ਵਾ। ਨਹੀਂ ਵੇਖਣਾ, 5000 ਦਾ ਜੇ ਸੂਟ ਲੈਂਦਾ ਤੇ 5000 ਤੇ ਮੇਕਅਪ ਦਾ ਸਮਾਨ, 2000 ਤੋਂ ਕਹਿੰਦੀ ਧਾਰ ਕਰ ਆਈ ਆ, ਇੰਨਾ ਮੇਕਅਪ ਦਾ ਸਮਾਨ ਲੈਂਦਾ ਇਹਨੇ? ਹੋਰ ਇਹ ਤੇ ਮਾਸਾ ਨਹੀਂ ਮਹਿੰਦੀ ਘਰ ਵੱਲ, ਬਸ ਇੱਕੋ ਹੀ ਗੱਲ ਆ, ਮੇਰਾ ਬੰਦਾ ਕਮਾਉਂਦਾ ਮੇਰਾ ਬੰਦਾ ਕਮਾਉਂਦਾ, ਮੈਂ ਆਪਣੇ ਚਾਹ ਨਹੀਂ ਪੂਰੇ ਕਰਨੇ, ਇਹੋ ਹੀ ਗੱਲਾਂ ਨੇ। ਤੇ ਮੰਮੀ ਬੋਲਣ ਦੇ ਸੀ ਵੀ ਇੱਕ ਕੁਛ ਵੀ ਨੀ ਲੈ ਕੇ ਆਈ ਤੇ ਇੱਕ 10000 ਚੁੱਕ ਕੇ ਤੇ 2000 ਧਾਰ ਕਰ ਆਈ, ਇਹਨੇ ਘਰ ਕਿਵੇਂ ਚਲਾਉਣਾ ਅੱਗੇ? ਇਹ ਚ ਰਾਣਾ ਵੀ ਤੇ ਗਲਤੀ ਆ, ਰਾਣੇ ਦੀਆਂ ਵੇਖੋ ਤੇ ਵਾਗਾ ਖੋਲਤੀਆਂ ਇਹਦੀਆਂ, 10000 ਰੁਪਇਆ ਦੇਣ ਦੀ ਕੀ ਲੋੜ ਪੈ ਗਈ ਉਹਨੂੰ? ਦਿੰਦਾ 2000 ਨਹੀਂ ਦੇਣਾ, ਚੱਲ 4000-5000 ਦੇ ਦੇ ਬੰਦਾ, ਇਹ ਥੋੜਾ ਵਾ ਵੀ 10000 ਚੁੱਕਾ ਲਾ ਫਟ ਸਮਾਨ ਲੈ ਵਾ, ਤੇ ਇਹਦਾ ਦਿਮਾਗ ਨਹੀਂ ਕੰਮ ਕਰਦਾ? ਜਿਹੜੇ ਮੈਨੂੰ 10000 ਦੇ ਦਿੱਤਾ ਤੇ ਮੈਂ ਬਾਕੀ ਸਮਾਨ ਚੋਂ ਇਹਨੂੰ ਰਾਣੇ ਨੂੰ ਵਾਪਸ ਕਰਾਂ। ਉਹ ਵਾਪਸ ਕੌਣ ਕਰਦਾ? ਮੈਨੂੰ ਨਹੀਂ ਲੱਗਦੀ ਉਹ ਕ੍ਰਿਸ ਵਾਲੀ ਕੁੜੀ ਹੈਗੀ ਆ, ਵੀ ਕ੍ਰਿਸ ਨਾਲ ਤੁਰੇਗੀ, ਜਿੰਨੇ ਪੈਸੇ ਖੜੇ ਆ ਉਹਦੇ ਚੋਂ ਬਚਾ ਕੇ ਮੋੜੇਗੀ, ਸਗੋਂ ਉੱਥੇ ਧਾਰ ਹੀ ਲਗਾ ਕੇ ਹੁੰਦੀ ਆ। ਇਹਨੇ ਤੇ ਬਸ ਕਰ ਦਿੱਤਾ ਘਰ ਦਾ ਜਾੜਾ, ਤੇ ਮੰਮੀ ਨੇ ਤੇ ਕੱਪਣਾ ਹੀ ਆ। ਤੇ ਮੰਮੀ ਨੇ ਤੇ ਆਪੇ ਕੱਪਣਾ ਵਾ ਜਦੋਂ ਆਪਾਂ 10000 ਦੀ ਸ਼ਾਪਿੰਗ ਕਰਨੀ। ਹੁਣ ਉਹ ਦੂਜੀ ਉਹ ਗੱਲ ਸੁਣ ਲਓ, ਸੂਟ ਲੈ ਕੇ ਸੁਨੇ ਸੀਨੇ ਦੇਣ ਗਈ ਆ, ਕੱਲ ਚਾਹੀਦਾ ਵਾ, ਡਬਲ ਸਵਾਈ ਭਰਨ ਲੱਗੀ ਜੇ ਜੇ ਅਗਲੀ 500 ਰੁਪਇਆ ਲੈਂਦੀ 600 ਰੁਪਇਆ ਲੈਣੀ ਪਾਏਗਾ, ਤੇ ਉਹਨੇ 1200 ਰੁਪਇਆ ਲੈਣੀ ਸਵਾਈ। ਜਦ ਮੈਂ ਕਿੰਨੀ ਵਾਰ ਰਾਣੇ ਨਾਲ ਮੱਥਾ ਮਾਰਿਆ ਸੀ ਇਹਦੇ ਨਾਲ ਆਪ ਜਾਇਆ ਕਰ, ਹੁਣ ਪੈ ਗਿਆ ਨਾ ਫੇਰ ਕਲੇਸ਼ ਘਰ ਦੇ ਵਿੱਚ। ਆਪ ਜਾ ਕੇ ਉਹਨੇ ਕੀ ਕਰਨਾ? ਜਦੋਂ ਅਗਲੀ ਨੇ ਕਹਿਣਾ ਮੈਂ ਆ ਲੈਣਾ ਤੇ ਆ ਲੈਣਾ ਤਾਂ ਅਗਲੇ ਨੇ ਲੈ ਕੇ ਦੇਣਾ। ਮੇਰੀ ਗੱਲ ਸੁਣ, ਬੰਦੇ ਦਾ ਵੀ ਕੁਛ ਤਿਆਰ ਹੁੰਦਾ ਵਾ, ਜੇ ਬੰਦਾ ਕਵੇ ਨਾ ਸੂਟ 5000 ਦਾ ਕੀ ਕਰਨਾ ਹੈ, 2000 ਦਾ ਲੈ ਲਾ, ਤੇ ਉੱਥੇ ਜਨਾਨੀ ਬੋਲਦੀ ਨਹੀਂ ਆ। ਉਹ ਮੇਰੇ ਵਰਗੀਆਂ ਵਾ ਸਾਰੀਆਂ, ਉਹਦੇ ਵਰਗੀਆਂ ਨਹੀਂ ਆ। ਉਹਨੇ ਸ਼ੁਰੂ ਤੋਂ ਆਪਣਾ ਡਰ ਮਕਾਇਆ ਹੋਇਆ ਵਾ, ਉਹ ਮੇਰੇ ਵਰਗੀਆਂ ਵੀ ਚੱਲ ਕੋਈ ਨਹੀਂ, ਜਿਹੜਾ ਹੈਗਾ ਪਾ ਕੇ ਵਰਤ ਕਰ ਲੈਂਦੇ ਆ। ਮੈਨੂੰ ਤੇ ਲੱਗਦਾ ਰਾਣਾ ਦੇ ਥੱਲੇ ਲੱਗ ਗਿਆ ਵਾ, ਜਿਸ ਤਰ੍ਹਾਂ ਕਹਿੰਦੀ ਉਸ ਤਰ੍ਹਾਂ ਕਰੀ ਜਾਂਦਾ ਵਾ। ਬੰਦ ਕਰਦੇ
ਕਿਸਨਾ ਘਰ ਤੋਰ ਅੱਗੇ ਜਾ ਕੇ ਤੈਨੂੰ ਮੁਸ਼ਕਲ ਹੋਣੀ ਆ ਅਜੇ ਸਾਰੀ ਉਮਰ ਪਈ ਆ ਅਜੇ ਤੇ ਨਵਾਂ ਨਵਾਂ ਵਿਆਹ ਹੋਇਆ ਵਾ ਪਹਿਲਾ ਤਿਆਰ ਆਇਆ ਤੇ ਇੰਨਾ ਖਰਚ ਕਰਕੇ ਬਹਿ ਗਈ ਤੇ ਧਾਰ ਵੱਖਰਾ ਸਮਝਾਇਓ ਜੇ ਰਾਮ ਨੂੰ ਤੇ ਸਮਝਾਉਂਗਾ ਹੀ ਉਹਨੂੰ ਹੋਰ ਮੈਂ ਕੀ ਕਰਾਂ ਫੇਰ ਕਹਿਣਗੇ ਸੱਸਾਂ ਮਾੜੀਆਂ ਮਾੜੀਆਂ ਵਾ ਸੱਸਾਂ ਕਿਤੋਂ ਮਾੜੀਆਂ ਵਾ ਸੱਸਾਂ ਨੇ ਤੇ ਆਪੀ ਭੁੱਲਣਾ ਵਾ ਮੇਰੇ ਵੱਲੋਂ ਕਿਉਂ ਨਹੀਂ ਕਹਿੰਦੀ ਮੰਮੀ ਪਿੰਨੂ ਮਾੜੀ ਆ ਵੇਲਾ ਉਧਰ ਮੈਂ ਮੰਮੀ ਨੂੰ ਕਿਹਾ ਸੀ ਨਾ ਵੀ ਮੰਮੀ ਪੈਸੇ ਜਿੰਨੇ ਮੰਗਣ ਦੇ ਦਿਆ ਕਰੋ ਪਰ ਮੈਨੂੰ ਥੋੜਾ ਪਤਾ ਹੀ 10,000 ਕਿੱਥੇ ਖਰਚਾ ਕਰੀ ਜਾਉਂਗੀ ਕੋਈ ਤੇ ਮੇਰਾ ਹਿਸਾਬ ਸਮਝਦੀ ਹੋ ਕਿਸੀ ਮਨ ਮੈਂ ਪੜਾਉਣਾ 5,000 1,000 ਖਰਚ ਕੇ 4,000 ਮੇਰੇ ਹੱਥ ਚ ਬਣਾਉਂਦੀ ਆ ਉਹ ਗੱਲਾਂ ਨਹੀਂ ਹੋਣ ਰਹੀਆਂ ਹੁਣ ਦੂਸਰੀ ਆ ਗਈ ਹੈ ਘਰ ਚ ਉਹਦੇ ਰਵਈਏ ਕੁਝ ਹੋਰ ਜੇ ਅੱਛਾ ਮੇਰੀ ਸੁਣ ਗੱਲ ਉਹਨੇ 5,000 ਦਾ ਸੂਟ ਲੈਂਦਾ ਨਾ ਤੂੰ ਵੀ 5,000 ਦਾ ਹੀ ਲੈ ਕੇ ਆ ਮੈਂ ਨਹੀਂ ਲੈਂਦੀ ਮੈਂ ਆਪਣਾ ਘਰ ਵੇਖਣਾ ਵਾ ਮੈਂ ਹੋਰ ਕਲੇਸ਼ ਘਰ ਚ ਪਾ ਕੇ ਲੈ ਜਾਣਾ ਨਹੀਂ ਆਪਾਂ ਘਰ ਕਲੇਸ਼ ਕਿਉਂ ਪਾਉਣਾ ਹੁਣ ਤੂੰ ਵੀ ਤੇ ਤੱਤੀ ਹੋਣ ਹੀ ਗਈ ਮੇਰੇ ਨਾਲ ਨਹੀਂ ਮੈਂ ਦਿੱਤੀ ਮੈਂ ਤਾਂ ਇਹ ਥੋੜੀ ਕਿ ਮੈਂ ਸੂਟ ਲਿਆ ਕੇ ਦੋ 5,000 ਦਾ ਮੈਂ ਤਾਂ ਨਹੀਂ ਕਿਹਾ ਮੈਂ ਤਾਂ ਇਹ ਦੱਸਿਆ ਕਿ ਇੰਨਾ ਖਰਚ ਕਰਕੇ ਆਏ ਤੇ ਮੰਮੀ ਤਾਂ ਬੋਲਣ ਦੇ ਤੈਨੂੰ ਪਤਾ ਆਫਿਸ ਦੇ ਵਿੱਚ ਕਿੰਨੀ ਸਾਨੂੰ ਟੈਨਸ਼ਨ ਹੁੰਦੀ ਕੰਮਾਂ ਕਰਾਂ ਦੀ ਇੱਕ ਘਰ ਦੀ ਜਿਹੜੀ ਨਹੀਂ ਲੜਾਈ ਪਾ ਕੇ ਬਹਿ ਜਾਂਦੀ ਹੈ ਇਹਦੀ ਟੈਨਸ਼ਨ ਵੱਖਰੀ ਲੱਗ ਜਾਂਦੀ ਹੈ ਕੋਈ ਲੜਾਈ ਨਹੀਂ ਹੈਗੀ ਮੇਰੀ ਤਾਂ ਕੋਈ ਲੜਾਈ ਨਹੀਂ ਲੜਾਈ ਤੇ ਤਾਂ ਹੋਏ ਨਾ ਜੇ ਮੈਂ ਤੁਹਾਨੂੰ ਕਹਾਂ ਮੰਮੀ 10,000 ਮੇਰੇ ਹੱਥ ਤੇ ਭਰੋ 10,000 ਉਹ ਚਾਹ ਬਣਾ ਕੇ ਲਿਆਉਣੀ ਆ ਤੇ ਪੀਓ ਤੇ ਆਂਦਾ ਤੇ ਪਿਆਰ ਨਾਲ ਜਰਾ ਸਮਝਾਇਓ ਉਹਨੂੰ ਵੀ ਭਰਾ ਹੁਣੇ ਉਹਦੀਆਂ ਵਾਗਾ ਕੱਸ ਲੈ ਨਹੀਂ ਤੇ ਬੜਾ ਔਖਾ ਹੋ ਜਾਂਦਾ ਸਾਰਾ ਮੈਂ ਤਾਂ ਸਿੱਧੀ ਸਿੱਧੀ ਗੱਲ ਕਰਨੀ ਆ ਭਰਾਵਾ ਤੇ ਜਨਾਨੀ ਕਰਦੀ ਇੰਨਾ ਖਰਚਾ ਤੇ ਉਹ ਸੜਦੀ ਇੰਨਾ ਵੇਖ ਕੇ ਇਹੋ ਕਹੂੰਗਾ ਨਾ ਬਾਬਾ ਮੈਂ ਨਹੀਂ ਸੜਦੀ ਨਾ ਮੇਰੇ ਚ ਇਹੋ ਜਿਹੇ ਗੱਲਾਂ ਹੈਗੀਆਂ ਵਾ ਬਸ ਜੋ ਗੱਲ ਹੈ ਨਾ ਉਹੀ ਕਰਿਓ ਸਿਮੋ ਮੇਰੀ ਸੁਣ ਗੱਲ ਜੇ ਤੇਰੇ ਅੱਜ ਮਨ ਚ ਆਈ ਨਹੀਂ ਨਾ ਗੱਲ ਆਈ ਤੇ ਕੱਲ ਤੇਰੇ ਮਨ ਚ ਆਏਗੀ ਤੂੰ ਇੰਨਾ ਪਿਆ ਖਰਚਾਉਂਦੀ ਤੇ ਮੈਂ ਇੰਨਾ ਖਰਚਦੀ ਆ ਇਹ ਤੂੰ ਛੱਡ ਦੇ ਗੱਲ